आम आदमी पार्टी के विधायक शीतल अंगुराल नू बाहरले नंबरां तों धमकियां आ रही ने। पिछले दो महीने पहले मैं संदीप नंगलंबिया के केस में जिस टाइम ट्रेस किया पंजाब की पुलिस ने, मैं उन्होंने उत्ते प्रेस कॉन्फ्रेंस की जलंधर के, मैं बोलिया उस दिन ही सेम डे मैं 5:30 बजे के करीब पहली कॉल आती है कि तू बड़ा गैंगस्टरां के खिलाफ बोल रहे हैं, अपने आप दे सामभ लै, जेडे तू MLA पद की कुर्सी से बह के काम कर रहे हैं उन्होंने रिजाइन कर दे, इस्तीफा दे दे। पहले दिन जिसने मैंने कॉल आई उसने मैंने कहा कि मैं लॉन्च से बनाई बोल रहे हैं और तो जिन्हें कॉल आई गई बाद यह कह कि मैं उन्होंने बंदा बोल रहा कभी भी पैसे नहीं मंगे मारने धमकियां, तेरा परिवार मैं तेरे बच्चे मार देने, तेन बंब न डा देना, तेरे तेरी कुड़ी तेरी तेरा मुंडा चक्के लै जाएंगे, मतलब मेरे परिवार की हिस्ट्री पूरी पता से उन्होंने लगातार 3-4-5 दिन चलता रहा, मेरे परिवार को गाला, मेरे बच्चों को गाला, मेरे जो कुछ भी मैं एक्टिविटी कर रहा सी कि फंक्शन जाता सी कि अंदर बाहर जाता सी जलंधर तो बाहर जावा सारा कुछ वो शाम को मैं फोन करके दसते थे अज तू इतने घूम रहे हैं, अज तू फलाने बंदे ना घूम रहे हैं, इतने तक जे लोग तीन मेरे नाल होंगे उन्हों का जिक्र भी किया गया कि तेरे ना फलाना फलाना बंदा तेरे नाल होता है। किड़े किड़े नंबर तो फोन कॉल आदि रही है, तो ये दो नंबर है जी, दो नंबर है मैं तुम दस भी दिना, ये दो मोबाइल नंबर आ लगता भी ऑनलाइन जेडे कॉल होंगे 13 तारीख की कॉल है, पहली कॉल 13 तारीख की, इस लॉन्च से बनाई फोटो लगी हुई है, कोई गायकर की फोटो ला देंगे मैं तुम दिखा देना, एक फोटो लगी हुई 17 तारीख में जो लास्ट तो मेरे गल करता बंदा उस दिन वो मेरे हल्के के जो पूर्व MLA जे जिन्होंने मैं हराया उन्होंने जिक्र करता कि तू साडे भरा नूं हराया, साडे तू भरा नूं हराया तैनूं छड्डना नहीं हैगा, तू अपने MLA इस्तीफा छड्ड दे। जो उन्होंने नाम लिया पूर्व MLA का मैनूं लगता कि शायद कितने उन्होंने कितने मिली भगत हो सकती है। सबका MLA का भी FIR दे विच नाम दिता तुसीं मान साहब दे ध्यान दे विच है ये गल कि शीतल नूं फोन आ रहे ने, जिवें पंजाब दे विच गैंगस्टर कल्चर चल रहा, धमकियां आ रही ने, जां फिर पंजाब दे विच वख-वख थावां दे उत्ते कतल भी होए ने, तुहानूं उहनां चीज़ां तों डर नहीं लग्गिया भी फोन आ रहे ने कि किते कुछ हो ना जावे? सिर उच्चा करके चलना, सिर नीवा करके नहीं चलना, जिस दिन अपनी लिखी होएगी उस दिन आ जाएगी। बाकी मैं इहनूं इह कहांगा कि जे तुहानूं मेरे बारे इन्ना कुछ पता है मेरी पिट ते वार ना करियो, मेरे सामने आ के लड़ाई लड़ियो, मैं लड़न लई तैयार बैठा। 2 महीनों तो उत्ते समा हो जाना है तो पंजाब पुलिस के वालों अजे तक की कार्रवाई की गई, इन्हों फड़िया गया अज तक कि नहीं? ये सारा CID का मसला सी, मैं लगता कि पंजाब पुलिस से जी बहुत लागे पहुँच चुकी है, उन्होंने IP एड्रैस उन्होंने कॉल कितने कितने चलती है, इन्होंने इस नंबर तो किसी होर लोगों कॉल भी की है वह भी ट्रेस हो चुकी है। आम आदमी पार्टी के विधायक शीतल अंगुराल बाहरले नंबर तो धमकियां आ रही ने, ये धमकियां 2 महीने पहला आईया सी, पंजाब पुलिस दे वल्लों जांच की जा रही है, FIR भी हुई है। शीतल अंगुराल मेरे नाल ने गलबात करते हैं कि धमकियां दे विच ओ लोग इन्हां नूं की कुछ कह रहे ने। शीतल जी सब तो पहला तो यही दस दो भी ये धमकी कदों तुहानूं आउंदी है ते गलबात दे विच उहनां दे वल्लों कि धमकी दित्ती गई तुहानूं? बहुत बहुत धन्यवाद जी। ये पिछले 2 महीने पहले मैं संदीप नंगलंबिया के केस में जिस टाइम ट्रेस किया पंजाब की पुलिस ने, मैं उन्होंने उत्ते प्रेस कॉन्फ्रेंस की जलंधर के, मैं बोलिया उस दिन ही सेम डे मैं 5:30 बजे के करीब पहली कॉल आती है कि तू बड़ा गैंगस्टरां के खिलाफ बोल रहे हैं, अपने आप दे सामभ लै, जेडे तू MLA पद की कुर्सी से बह के काम कर रहे हैं उन्होंने रिजाइन कर दे, इस्तीफा दे दे, नहीं तो तेरा परिवार तो तेनों मार देंगे। मैं कहा मैं मकसद दसो कि इस गल मैं धमकियां दे रहे हो जो मैं मारने, मैं कि माड़ा तेरे नाल किया? पहले दिन जिसने मैंने कॉल आई उसने मैंने कहा कि मैं लॉन्च से बनाई बोल रहे हैं और तो जिन्हें कॉल आई गई बाद चो यह कह कि मैं उन्होंने बंदा बोल रहा, पर मैं उन्होंने कहा कि एक घटिया राजनीति जी तुम किसी ने करने लिए जो क्या घटिया सोच जो लोग जे कोई लड़ाई मेरे सदी दसो कोई तुम्हारा मैं कि माड़ा किया? लास्ट उत्ते हर वार एको गल कहते तू MLA पद तू इस्तीफा दे दे छड़ दे MLA पद, ठीक है। लगातार 3-4-5 दिन चलता रहा, मेरे परिवार को गाला, मेरे बच्चों को गाला, मेरे जो कुछ भी मैं एक्टिविटी कर रहा सी कितने फंक्शन जाता सी कितने अंदर बाहर जाता सी जलंधर तो बाहर जावा सारा कुछ वो शाम को मैं फोन करके दसते सी अज तू इतने घूम रहे हैं, अज तू फलाने बंदे ना घूम रहे हैं, इतने तक जे लोग तीन मेरे नाल होंगे उन्होंने जिक्र भी किया गया कि तेरे ना फलाना फलाना बंदा तेरे नाल होंगे तो असं कोई नहीं छड्डांगे। कि नंबर तो फोन कॉल आदि रही, दो नंबर है जी, दो नंबर है
मैं तुम दस भी देना ये दो मोबाइल नंबर आ लगता भी ऑनलाइन तेरह तरीक की कॉल है पहली कॉल तेरह तरीक की इस लॉरेंस बनोई की फोटो लगी हुई है लॉरेंस की फोटो लगी दूजे च कि लगी है दूजे दे विच ये कोई इदा ही है पहले किस दिन आप वोट की फोटो लाया किस दिन कोई कोई गायकर की फोटो ला देंगे हो मैं तुम दिखा देना दिखा दो एक फोटो लगी हुई ਦੂਜੀ ਵਾਰੀ ਜਦੋਂ ਫੋਨ ਆਇਆ ਉਦੋਂ ਇਹ ਫੋਟੋ ਲੱਗੀ ਹਾਂਜੀ ਇੱਕ ਵਾਰੀ ਉਹ ਫਿਰ ਦੁਬਾਰਾ ਦਿਖਾ ਦਿਓ ਇੱਕ ਵਾਰੀ ਕੈਮਰੇ ਦੇ ਵਿੱਚ ਕਲੀਅਰ ਕਰਕੇ ਵੀ ਕਿਹੜੀਆਂ ਕਿਹੜੀਆਂ ਤਸਵੀਰਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਕਿਹੜੇ ਕਿਹੜੇ ਨੰਬਰਾਂ ਤੋਂ ਕਾਲ ਆਈ ਆ ਇਹ ਜਿਹੜੇ ਦੋ ਨੰਬਰ ਨੇ ਇਹਨਾਂ ਦੋਵਾਂ ਨੰਬਰਾਂ ਤੋਂ ਕਾਲ ਜਿਹੜੀ ਜ਼ਿਆਦਾਤਰ ਆਉਂਦੀ ਰਹੀ 10 ਦਿਨ ਲਗਾਤਾਰ ਚੱਲਦਾ ਰਿਹਾ 9 ਦਿਨ 9 ਦਾ 8 9 ਦਿਨ ਚੱਲਦਾ ਰਿਹਾ ਫਿਰ ਮੈਂ 15 ਤਰੀਕ ਨੂੰ ਇਹਦੇ ਖਿਲਾਫ ਐਫ ਆਈ ਆਰ ਕਰਵਾ ਦਿੱਤੀ ਮੈਂ ਡੀ ਜੀ ਪੀ ਪੰਜਾਬ ਨੂੰ ਆਪਣੀ ਕੰਪਲੇਂਟ ਦਿੱਤੀ ਜਲੰਧਰ ਪੁਲਿਸ ਕਮਿਸ਼ਨ ਨੂੰ ਦਿੱਤੀ ਜਿੰਨੀਆਂ ਵੀ ਮੈਨੂੰ ਕਾਲ ਆਉਂਦੀਆਂ ਰਿਕਾਰਡਿੰਗ ਕਰਕੇ ਮੈਂ ਉਹਨਾਂ ਦੀ ਵੀਡੀਓ ਰਿਕਾਰਡਿੰਗ ਬਣਾ ਕੇ ਦਿੰਦਾ ਪਰ ਇਹਦੇ ਵਿੱਚ ਜਾਂ 17 ਤਰੀਕ ਨੂੰ ਜਿਹੜੇ ਲਾਸਟ ਤੋਂ ਮੇਰੇ ਨਾਲ ਗੱਲ ਕਰਦਾ ਬੰਦਾ ਉਸ ਦਿਨ ਉਹ ਮੇਰੇ ਹਲਕੇ ਦੇ ਜਿਹੜੇ ਪੂਰਵ ਐਮ ਐਲ ਏ ਜਿਹੜੇ ਜਿਹਨਾਂ ਨੂੰ ਮੈਂ ਹਰਾਇਆ ਉਹਨਾਂ ਦਾ ਜ਼ਿਕਰ ਕਰਦਾ ਕਿ ਤੂੰ ਸਾਡੇ ਭਰਾ ਨੂੰ ਹਰਾਇਆ ਸਾਡੇ ਤੂੰ ਭਰਾ ਨੂੰ ਹਰਾਇਆ ਤੈਨੂੰ ਛੱਡਣਾ ਨਹੀਂ ਹੈਗਾ ਤੂੰ ਆਪਣਾ ਐਮ ਐਲ ਏ ਫਿਰ ਅਸਤੀਫਾ ਛੱਡ ਦੇ ਅਤੇ ਮੈਂ ਕਿਹਾ ਯਾਰ ਫਿਰ ਜੇ ਤੁਹਾਡੀ ਇਹ ਰੰਜਿਸ਼ ਸੀ ਮੈਂ ਤੁਹਾਡੇ ਭਰਾ ਨੂੰ ਹਰਾਇਆ ਫਿਰ ਤੁਸੀਂ ਮੈਨੂੰ ਇੰਨੇ ਦਿਨਾਂ ਦਾ ਸਿੱਧਾ ਹੀ ਦੱਸ ਦਿੰਦੇ ਫਿਰ ਉਸ ਦਿਨ ਮੈਂ ਪੰਜਾਬ ਦੇ ਡੀ ਜੀ ਪੀ ਸਾਹਿਬ ਨੂੰ ਦੱਸਿਆ ਉਸ ਟਾਈਮ ਚੌਹਾਨ ਸਾਹਿਬ ਸੀ ਸਕਿਉਰਟੀ ਉਹਨਾਂ ਨਾਲ ਗੱਲ ਵੀ ਮੇਰੀ ਹੋਈ ਦਿਨਕਰ ਗੁਪਤਾ ਜੀ ਨੇ ਤੱਕ ਮੈਂ ਸਾਰਾ ਮੈਸੇਜ ਪਹੁੰਚਾਇਆ ਜਲੰਧਰ ਪੁਲਿਸ ਕਮਿਸ਼ਨ ਨੇ ਤੁਹਾਨੂੰ ਦੱਸਿਆ ਇੱਦਾਂ ਦੀਆਂ ਗੱਲਾਂ ਉਹ ਕਰਦੇ ਸੀ ਮੈਨੂੰ 9ਵੇਂ ਦਿਨ ਉਹਨਾਂ ਨੇ ਸਾਬਕਾ ਵਿਧਾਇਕ ਦਾ ਨਾਮ ਲਿਆ ਉਹਨਾਂ ਨੇ 17 ਤਰੀਕ ਨੂੰ 17 ਜੂਨ ਨੂੰ ਇਸ ਤੋਂ ਪਹਿਲਾਂ ਕੀ ਤੁਹਾਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਸੀ ਤੁਹਾਨੂੰ ਉਹ ਪੈਸੇ ਮੰਗਦੇ ਸੀ ਜਾਂ ਕੀ ਕਹਿੰਦੇ ਸੀ ਕਦੀ ਵੀ ਪੈਸੇ ਨਹੀਂ ਮੰਗੇ ਮਾਰਨ ਦੀ ਧਮਕੀਆਂ ਤੇਰਾ ਪਰਿਵਾਰ ਮੈਂ ਤੇਰੇ ਬੱਚੇ ਮਾਰ ਦੇਣੇ ਤੈਨੂੰ ਬੰਬ ਨਾ ਡਾ ਦੇਣਾ ਤੇਰੇ ਤੇਰੀ ਕੁੜੀ ਤੇਰੀ ਤੇਰਾ ਮੁੰਡਾ ਚੱਕ ਕੇ ਲੈ ਜਾਵਾਂਗੇ ਮਤਲਬ ਮੇਰੇ ਪਰਿਵਾਰ ਦੀ ਹਿਸਟਰੀ ਪੂਰੀ ਪਤਾ ਸੀ ਉਹਨਾਂ ਨੂੰ ਰੇਕੀ ਹੋਈ ਹੋਊਗੀ ਪਹਿਲਾਂ ਰੇਕੀ ਹੋਈ ਹੋਏਗੀ ਮੈਨੂੰ ਕਹਿੰਦਾ ਮੈਂ ਨਹੀਂ ਡਰਿਆ ਮੈਂ ਪਰਵਾਹ ਨਹੀਂ ਕੀਤੀ ਕਿਉਂਕਿ ਮੈਂ ਨਾ ਡਰਨ ਵਾਲਿਆਂ ਕੋਲ ਇਹ ਚੀਜ਼ ਮੇਰੇ 'ਤੇ ਕਿਸੇ ਤਰੀਕੇ ਦਾ ਕੋਈ ਜ਼ੋਰ ਨਹੀਂ ਹੈ ਸਾਰੇ ਜਲੰਧਰ ਨੂੰ ਪਤਾ ਕਿ ਮੈਂ ਇੱਦਾਂ ਦੀਆਂ ਗਿੱਦੜ ਧਮਕੀਆਂ ਨੂੰ ਡਰਨ ਵਾਲਾ ਨਹੀਂ ਹੈਗਾ ਜੇ ਜ਼ਰੂਰਤ ਇਹਨਾਂ ਦੀ ਕਿਉਂਕਿ ਮੇਰੇ ਸਿਰ 'ਤੇ ਕਫਨ ਬਣਿਆ ਜਦੋਂ ਮਰਜ਼ੀ ਆ ਜਾਣ ਪ੍ਰਾਣ ਸਾਹਮਣੇ ਮੇਰੇ ਘਰ ਦੇ ਵਿੱਚ ਆ ਮੇਰੇ ਪਿੱਠ ਮਗਰ ਪਿੱਠ 'ਤੇ ਵਾਰ ਨਾ ਕਰਨ ਜੇ ਵਾਰ ਕਰਨਾ ਸਾਹਮਣੇ ਕਰਨ ਉਸ ਵਾਰ ਨੂੰ ਮੈਂ ਸਹਿਣ ਦੀ ਹਿੰਮਤ ਰੱਖਦਾ ਮੇਰੀ ਜ਼ਰੂਰਤ ਨਹੀਂ ਹੈਗੀ ਹੈ ਪਰ ਬਾਕੀ ਜਿਹੜੇ ਲੋਕ ਇਹ ਕੰਮ ਕਰਾ ਰਹੇ ਆ ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹਾਂਗਾ ਕਿ ਇਹਨਾਂ ਦਾ ਚਿਹਰਾ ਬੇਕਰ ਨਕਾਫ ਕੀਤਾ ਜਾਵੇ ਲੋਕਾਂ ਨੂੰ ਪਤਾ ਲੱਗੇ ਜਨਤਾ ਨੂੰ ਕਿ ਲੋਕਾਂ ਦੀ ਨਕਲੀ ਫੋਟੋ ਲਗਾ ਕੇ ਲੋਕਾਂ ਦੀ ਗੈਂਗਸਟਰਾਂ ਦੀਆਂ ਫੋਟੋਆਂ ਲਗਾ ਕੇ ਉਹਨਾਂ ਨੂੰ ਗੁੰਮਰਾਹ ਕਰ ਰਹੇ ਆ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ ਇਹ ਪੰਜਾਬ ਦੀ ਪੁਲਿਸ ਅਤੇ ਪੰਜਾਬ ਦੀ ਸਰਕਾਰ ਇਹ ਕੰਮ ਹੋਣ ਨਹੀਂ ਦੇਗੀ 9 ਦਿਨ ਜਿਹੜਾ ਤੁਹਾਨੂੰ ਕਾਲ ਆਉਂਦੀ ਰਹੀ ਹੈ ਇੱਕ ਤਾਂ ਇਹ ਦੱਸਿਓ ਵੀ ਇਹ ਹਿੰਦੀ 'ਚ ਬੋਲਦੇ ਸੀ ਪੰਜਾਬੀ 'ਚ ਬੋਲਦੇ ਸੀ ਇਹ ਜਾਂ ਫਿਰ ਇੱਕੋ ਬੰਦਾ ਸੀ ਕਿ ਜਾਂ ਵਾਰ ਵਾਰ ਅਲੱਗ ਅਲੱਗ ਆਵਾਜ਼ਾਂ ਸੀਗੀਆਂ ਪੰਜਾਬੀ 'ਚ ਗੱਲ ਕਰਦੇ ਸੀ ਪੰਜਾਬੀ 'ਚ ਗੱਲ ਕਰਦੇ ਸੀ ਦੋ ਬੰਦੇ ਜਦੋਂ ਕਾਲ ਵੀ ਆਈ ਹੈ ਦੋਨੋਂ ਬੰਦਿਆਂ ਨੇ ਮੈਨੂੰ ਕਾਲ 'ਚ ਵਿੱਚ ਲਿਆ 3 ਕਾਲ 'ਚ ਲਿਆ ਮਤਲਬ 3 ਕਾਲ ਦੇ ਵਿੱਚ ਲੈ ਕੇ ਮੈਨੂੰ ਗੱਲ ਕੀਤੀ ਹੈ ਜਦੋਂ ਵੀ ਕੀਤੀ ਹੈ ਇਕੱਲੇ ਫੋਨ ਨਹੀਂ ਕਦੀ ਕੀਤਾ ਮੈਨੂੰ ਆਪਣਾ ਨਾਮ ਦੱਸਦੇ ਸੀਗੇ ਵੀ ਮੇਰਾ ਨਾਮ ਮੈਂ ਬੋਲ ਰਿਹਾ ਜਾਂ ਕੁਛ ਇਹ ਮੈਂ ਤੁਹਾਨੂੰ ਕਿਹਾ ਨਾਮ ਜ਼ਿਕਰ ਕਰਦੇ ਨਹੀਂ ਪਹਿਲੇ ਦਿਨ ਇਹਨੇ ਕਿਹਾ ਮੈਂ ਲੋਇੰਸ ਬਣੋਈ ਬੋਲ ਰਿਹਾ ਫੋਟੋ ਮੈਂ ਕਿਹਾ ਅੱਛਾ ਜੀ ਉਹ ਭਾਈ ਸਾਹਿਬ ਹੋਰ ਦੱਸੋ ਕਿ ਤੁਹਾਡਾ ਕੀ ਸੇਵਾ ਕਰ ਸਕਦਾ ਮੈਂ ਠੀਕ ਹੈ ਜੀ ਕਹਿੰਦਾ ਤੂੰ ਸਾਡੀ ਸੇਵਾ ਕੀ ਕਹਿੰਦੀ ਤੇਰੀ ਸੇਵਾ ਕਰਨ ਲਈ ਅਸੀਂ ਬੈਠੇ ਹਾਂ ਅਤੇ ਮੈਂ ਕਿਹਾ ਫਿਰ ਫੋਨ ਕਿਉਂ ਕਰਦੇ ਪਿਓ ਜੇ ਤੁਹਾਡੀ ਕੋਈ ਡਿਊਟੀ ਲੱਗੀ ਹੈ ਮੈਨੂੰ ਤੁਸੀਂ ਮਾਰ ਲੈ ਅਤੇ ਆ ਜਾਓ ਮੇਰਾ ਘਰ ਤੁਹਾਨੂੰ ਪਤਾ ਹੀ ਹੋਣਾ ਕਹਿੰਦਾ ਤੁਹਾਨੂੰ ਤੇਰਾ ਸਾਰਾ ਸਭ ਕੁਝ ਪਤਾ ਤੂੰ ਇਸ ਟਾਈਮ ਫੌਜ ਉਹਨਾਂ 'ਚ ਘੁੰਮ ਰਿਹਾ ਤੂੰ ਫਲਾਣੀ ਜਗ੍ਹਾ ਜਾ ਰਿਹਾ ਅਤੇ ਮੈਂ ਕਿਹਾ ਫਿਰ ਤੁਸੀਂ ਮੇਰੇ ਪੇਜ ਤੁਹਾਨੂੰ ਪਤਾ ਹੀ ਤਾਂ ਫੋਨ ਕਿਉਂ ਕਰਦੇ ਪਿਓ ਫਿਰ ਮੈਂ ਜਿਹੜੇ ਆ ਲੋਕ ਫੋਨ ਕਰਦੇ ਆ ਨਾ ਕਿਉਂਕਿ ਮੈਂ ਰਾਜਨੀਤੀ 'ਚ ਬਹੁਤ ਸਮੇਂ ਤੋਂ 17 ਸਾਲ ਤੋਂ ਕਰ ਰਿਹਾ ਮੇਰੇ ਜ਼ਿੰਦਗੀ 'ਚ ਮੇਰਾ ਸਫ਼ਰ ਦੇ ਵਿੱਚ ਬਹੁਤ ਕੁਛ ਰੁਕਾਵਟ ਆਈਆਂ ਮੇਰੀ ਜ਼ਿੰਦਗੀ 'ਚ ਸਫ਼ਰ ਦੇ ਵਿੱਚ ਬਹੁਤ ਕੁਝ ਦੇਖਿਆ ਜਿਹੜੇ ਲੋਕ ਫੋਨ ਕਰਦੇ ਆ ਉਹ ਖੋਤੀਆਂ ਇਹ ਲੋਕਾਂ ਨੂੰ ਗੁੰਮਰਾਹ ਕਰ ਸਕਦੇ ਆ ਜੇ ਇਹਨਾਂ ਨੂੰ ਜ਼ਰੂਰਤ ਹੈ ਕਿਤੇ ਜਦੋਂ ਮਰਜ਼ੀ ਆ ਜਾਣ ਕਿਉਂਕਿ ਉਹ ਲੋਕ ਫੋਨ ਨਹੀਂ ਕਰਦੇ ਜਿਹਨਾਂ ਲੜਨਾ ਹੁੰਦਾ ਲੜਾਈਆਂ ਕਰਨੀਆਂ ਲਗਾਤਾਰ ਦੱਸਦੇ ਮੈਨੂੰ ਦੱਸਦੇ ਸੀ ਅਸੀਂ ਤੈਨੂੰ ਮਾਰਨਾ ਸਿਰਫ ਸਿਰਫ ਇਹ ਕਿ ਇਹਨਾਂ ਦੇ ਲੋਕਾਂ ਦੀਆਂ ਪੇਪਰ 'ਚ ਆਉਣ ਇਹਨਾਂ ਲੋਕਾਂ ਦਾ ਮੀਡੀਆ ਦੇ ਵਿੱਚ ਨਾਮ ਆਵੇ ਇਹ ਲੋਕਾਂ ਦਾ ਵਾਹਵਾ ਹੋਵੇ ਸਰਕਾਰ ਦੀ ਕਿਰਕਿਰੀ ਕਰਨ ਦੀ ਇਹ ਇੱਦਾਂ ਦੇ ਲੋਕਾਂ ਦੀ ਸੋਚ ਹੋ ਸਕਦੀ ਹੈ ਪਰ ਮੇਰੀ ਸਰਕਾਰ 'ਤੇ ਮੈਨੂੰ ਪੂਰਾ ਵਿਸ਼ਵਾਸ ਹੈ ਮੈਨੂੰ ਪੰਜਾਬ ਦੀ ਪੁਲਿਸ 'ਤੇ ਵਿਸ਼ਵਾਸ ਹੈ ਕਿ ਇਹ ਜਿਹੜੇ ਲੋਕ ਹੈ ਬਹੁਤ ਜਲਦੀ ਇਹਨਾਂ ਦਾ ਜਿਹੜਾ ਚਿਹਰਾ ਹੈ ਬੇਨਕਾਬ ਹੋਣ ਵਾਲਾ ਹੈ ਲਗਭਗ 2 ਮਹੀਨਿਆਂ ਤੋਂ ਉੱਤੇ ਸਮਾਂ ਹੋ ਜਾਣਾ ਹੈ ਤਾਂ ਪੰਜਾਬ ਪੁਲਿਸ ਦੇ ਵੱਲੋਂ ਅਜੇ ਤੱਕ ਕੀ ਕਾਰਵਾਈ ਕੀਤੀ ਗਈ ਇਹਨਾਂ ਨੂੰ ਫੜਿਆ ਗਿਆ ਅਜੇ ਤੱਕ ਕਿ ਨਹੀਂ ਅਸੀਂ ਬਹੁਤ ਕਰੀਬ ਪਹੁੰਚੇ ਹਾਂ ਇਸ ਕਰਕੇ ਗੱਲਬਾਤ ਨਹੀਂ ਕਰ ਰਹੇ ਸੀ ਇਹ ਸਾਰਾ CID ਦਾ ਮਸਲਾ ਸੀ ਮੈਨੂੰ ਲੱਗਦਾ ਕਿ ਪੰਜਾਬ ਪੁਲਿਸ ਦੇ ਜਿਹੜੀ ਬਹੁਤ ਲਾਗੇ ਪਹੁੰਚ ਚੁੱਕੀ ਹੈ ਉਹਨਾਂ ਦੀ IP ਡਰੈਸ ਉਹਨਾਂ ਦੀ ਕਾਲ ਕਿੱਥੇ ਕਿੱਥੇ ਚੱਲਦੀ ਹੈ ਇਹਨਾਂ ਨੇ ਇਸੇ ਨੰਬਰਾਂ ਤੋਂ ਕਿਸੇ ਹੋਰ ਲੋਕਾਂ ਨੂੰ ਕਾਲ ਵੀ ਕੀਤੀ ਹੈ ਉਹ ਵੀ ਟਰੇਸ ਹੋ ਚੁੱਕੀ ਹੈ ਕੁਛ ਹੋਰ ਲੋਕ ਹੈ ਉਹ ਵੀ ਟਰੇਸ ਹੋ ਚੁੱਕੇ ਆ ਜਿਹੜਾ ਇਹ ਪੁਲਿਸ ਦਾ ਮੈਟਰ ਹੈ ਅਤੇ ਮੈਂ ਤੁਹਾਨੂੰ ਦੱਸ ਸਕਦਾ ਕਿ ਬਹੁਤ ਜਲਦੀ ਇਹਨਾਂ ਦੇ ਜਿਹੜੇ ਚਿਹਰੇ ਹੈ ਉਹ ਬੇਨਕਾਬ ਹੋਣ ਵਾਲੇ ਤੁਹਾਨੂੰ ਕੀ ਲੱਗਦਾ ਵੀ ਇਹ ਸ਼ਹਿਰ ਦੇ ਬੰਦੇ ਹੋਣਗੇ ਜਾਂ ਸ਼ਹਿਰੋਂ ਬਾਹਰ ਹੋਣਗੇ ਜਦੋਂ ਉਹਨਾਂ ਨੇ ਨਾਮ ਲਿਆ ਪੂਰਵ MLA ਦਾ ਤਾਂ ਮੈਨੂੰ ਲੱਗਦਾ ਕਿ ਸ਼ਾਇਦ ਕਿਤੇ ਉਹਨਾਂ ਦੀ ਕਿਤੇ ਮਿਲੀ ਭਗਤ ਹੋ ਸਕਦੀ ਹੈ ਸਾਬਕਾ MLA ਦਾ ਵੀ FIR ਦੇ ਵਿੱਚ ਨਾਮ ਦਿੱਤਾ ਤੁਸੀਂ ਨਹੀਂ ਮੈਂ ਨਹੀਂ ਦਿੱਤਾ ਮੈਂ ਪੁਲਿਸ ਨੂੰ ਕਿਹਾ ਕਿ ਮੈਂ ਕਿਹਾ
ਜੇ ਉਹਨਾਂ ਦੇ ਬਾਰੇ ਕਿਹਾ ਸ਼ਾਇਦ ਕਿ ਉਹਨਾਂ ਦੀ ਕੋਈ ਰੰਜਿਸ਼ ਕੱਢਣ ਲਈ ਉਹਨਾਂ ਦਾ ਨਾਮ ਵੀ ਯੂਜ਼ ਕਰਦਾ ਹੋਵੇ, ਉਹਨਾਂ ਨੂੰ ਪਤਾ ਹੀ ਨਾ ਹੋਵੇ, ਇਸ ਗੱਲ ਮਗਰ ਮੈਂ ਨਹੀਂ ਕਹਾਂਗਾ। ਜੇ ਉਹ ਦੋਸ਼ੀ ਪਾਏਗੇ ਤਾਂ ਬਖਸ਼ੇ ਨਹੀਂ ਜਾਣਗੇ, ਅਤੇ ਜੇ ਕੋਈ ਉਹਨਾਂ ਦਾ ਝੂਠਾ ਨਾਮ ਲੈ ਰਿਹਾ ਫਿਰ ਮੈਂ ਕਹਾਂਗਾ ਕਿ ਉਹਨਾਂ ਦਾ ਨਾਮ ਨਹੀਂ ਆਉਣਾ ਚਾਹੀਦਾ। ਫਿਰ ਉਹ MLA ਸੀਗੇ ਤੁਹਾਡੇ ਦੇ ਬੜੇ ਪਰਚੇ ਹੋਏ ਉਸ ਵੇਲੇ, ਚਲੋ ਜੀ ਉਹਨਾਂ ਦਾ ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ, ਉਹਨਾਂ ਨੂੰ ਰਾਜਨੀਤੀ 'ਚ ਅੱਗੇ ਲੈ ਕੇ ਜਾਵੇ। ਜਿਹੜੀ ਉਹਨਾਂ ਨੇ ਗਲਤੀਆਂ ਕੀਤੀਆਂ ਉਹ ਗਲਤੀਆਂ ਮੈਂ ਨਹੀਂ ਕਰਾਂਗਾ, ਪਰ ਉਹਨਾਂ ਦੀ ਗਲਤੀਆਂ ਕਰਕੇ ਮੈਂ MLA ਬਣ ਗਿਆ। ਉਹਨਾਂ ਦੇ ਪਰਚੀਆਂ ਕਰਾ ਕਰਾ ਕੇ ਮੇਰੇ 'ਤੇ ਮੈਨੂੰ ਹੀਰੋ ਬਣਾ ਬਣਾ ਕੇ, ਅਤੇ ਅੱਜ ਮੈਨੂੰ MLA ਬਣਾ ਦਿੱਤਾ, ਅਤੇ ਇਹ ਗਲਤੀ ਮੈਂ ਥੋੜ੍ਹੀ ਕਰਾਂਗਾ। ਅੱਛਾ, ਮਾਨ ਸਾਹਿਬ ਦੇ ਧਿਆਨ ਦੇ ਵਿੱਚ ਹੈ ਇਹ ਗੱਲ ਕਿ ਸ਼ੀਤਲ ਨੂੰ ਫੋਨ ਆ ਰਹੇ ਨੇ? ਸ਼ਾਇਦ ਉਹਨਾਂ ਤੱਕ ਪਤਾ, ਪੂਰੀ ਪਤਾ ਸਰਕਾਰ ਦੇ ਧਿਆਨ ਦੇ ਵਿੱਚ ਆ, ਪਰ ਸਰਕਾਰ ਨੂੰ ਵੀ ਮੈਂ ਇਹੀ ਕਿਹਾ ਸੀ ਮੈਨੂੰ ਲੱਗਦਾ ਫੇਕ ਕੋਲ ਆ। ਉਹ 2 ਮਹੀਨੇ ਪਹਿਲਾਂ ਜਦੋਂ ਕਾਲ ਆਈਆਂ ਨੇ ਤੁਹਾਨੂੰ, ਉਸ ਤੋਂ ਬਾਅਦ ਕੋਈ ਸਿਕਿਉਰਿਟੀ ਦੇ ਵਿੱਚ ਕੋਈ ਵਾਧਾ ਹੋਇਆ ਹੋਵੇ ਜਾਂ? ਮੇਰੀ ਸਕਿਉਰਟੀ ਮੇਰੇ ਪਰਿਵਾਰ ਦੀ, ਮੇਰੀ ਪੂਰੀ ਸਕਿਉਰਟੀ ਹੈ, ਪੂਰੀ ਬਹੁਤ ਵਧੀਆ। ਮੇਰੇ ਮੁਲਾਜ਼ਮ ਹੈ, ਮੇਰੇ ਵਿਚਾਰੇ ਮੇਰੇ ਨਾਲ 24 ਘੰਟੇ ਦਿੰਦੇ ਆ, ਪਰ ਮੈਨੂੰ ਪੁਲਿਸ ਵੀ ਵਾਚ ਕਰ ਰਹੀ ਹੈ ਮੈਨੂੰ ਜੋ ਲੱਗਦਾ, ਮੈਨੂੰ ਉਹਨਾਂ ਦੀ ਨਿਗਰਾਨੀ ਮੇਰੇ ਉੱਤੇ ਪੂਰੀ ਹੈ। ਪਰ ਮੈਂ ਤੁਹਾਨੂੰ ਇਹੀ ਗੱਲ ਕਹਾਂਗਾ ਕਿ ਜਿਹੜੇ ਲੋਕ ਹੈ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਇਹਨਾਂ ਨੂੰ ਪੰਜਾਬ ਦੀ ਪੁਲਿਸ ਬਖਸ਼ੇਗੀ ਨਹੀਂ। ਆਖਰੀ ਸਵਾਲ ਆ, ਜਿਵੇਂ ਪੰਜਾਬ ਦੇ ਵਿੱਚ ਗੈਂਗਸਟਰ ਕਲਚਰ ਚੱਲ ਰਿਹਾ, ਧਮਕੀਆਂ ਆ ਰਹੀਆਂ ਨੇ, ਜਾਂ ਫਿਰ ਪੰਜਾਬ ਦੇ ਵਿੱਚ ਵੱਖ ਵੱਖ ਥਾਵਾਂ ਦੇ ਉੱਤੇ ਕਤਲ ਵੀ ਹੋਏ ਨੇ, ਤੁਹਾਨੂੰ ਉਹਨਾਂ ਚੀਜ਼ਾਂ ਤੋਂ ਡਰ ਨਹੀਂ ਲੱਗਿਆ ਵੀ ਫੋਨ ਆ ਰਹੇ ਨੇ ਕਿਤੇ ਕਿਤੇ ਕੁਛ ਹੋ ਨਾ ਜਾਵੇ? ਨਹੀਂ, ਡਰ ਕੇ ਫਿਰ ਰਾਜਨੀਤੀ ਜਾਣ ਦਾ ਫਿਰ ਮਕਸਦ ਨਹੀਂ ਬਣਦਾ। ਜੇ ਰਾਜਨੀਤੀ ਜਾਣ ਦਾ ਮਕਸਦ ਇਹੀ ਹੈ ਕਿ ਬਹੁਤ ਇਸ ਰਾਜਨੀਤੀ ਦੀ ਕੁਰਸੀ 'ਤੇ ਬਹਿ ਕੇ ਬਹੁਤ ਕੁਛ ਸੁਣਨਾ ਪੈਂਦਾ, ਲੋਕ ਬੇਵੱਧ ਬੋਲ ਦਿੰਦੇ ਆ, ਪਰਿਵਾਰ ਬਾਰੇ ਬੋਲ ਦਿੰਦੇ ਆ, ਮੇਰੇ ਬੱਚਿਆਂ ਦਾ ਕੀ ਕਸੂਰ ਆ, ਮੇਰੇ ਬੱਚਿਆਂ ਨੂੰ ਮਾਰਾ ਧਮਕੀ ਦਿੰਦੇ ਪਏ ਆ, ਮੇਰੇ ਬੱਚਿਆਂ ਨੂੰ ਬੰਬ ਦੇ ਡਾਂ ਦੀ ਧਮਕੀ ਦੇ ਰਿਹਾ, ਠੀਕ ਨਹੀਂ? ਫਿਰ ਜਾਂ ਤਾਂ ਮੈਂ ਡਰ ਜਾਵਾਂ, ਫਿਰ ਮੈਂ ਰਾਜਨੀਤੀ ਛੱਡ ਦੇਵਾਂ, MLA ਤੋਂ ਰਿਜ਼ਾਈਨ ਕਰ ਜਾਵਾਂ, ਫਿਰ ਕੱਲ੍ਹ ਨੂੰ ਕੋਈ ਹੋਰ ਬੰਦਾ ਕੁਰਸੀ 'ਤੇ ਆਏਗਾ ਉਹਨੂੰ ਡਰਾਉਣਗੇ। ਇਸ ਕਰਕੇ ਇਹਨਾਂ ਲੋਕਾਂ ਨੂੰ ਡਰਨ ਵਾਲਾ ਨਹੀਂ। ਮੈਂ ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਨੂੰ ਮੈਂ ਫੋਲੋ ਕਰਦਾ, ਉਹਨਾਂ ਦੀ ਮੈਂ ਗਾਈਡਨੈਂਸ 'ਤੇ ਚੱਲਦਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਦੱਸਿਆ ਰਸਤੇ ਉੱਤੇ ਚੱਲਦਾ। ਉਹਨਾਂ ਨੇ ਹਮੇਸ਼ਾ ਹੀ ਕਿਹਾ ਕਿ ਡਰ ਕੇ ਨਹੀਂ ਰਹਿਣਾ, ਸਿਰ ਉੱਚਾ ਕਰਕੇ ਚੱਲਣਾ, ਸਿਰ ਨੀਵਾਂ ਕਰਕੇ ਨਹੀਂ ਚੱਲਣਾ। ਜਿਸ ਦਿਨ ਆਪਣੀ ਲਿਖੀ ਹੋਏਗੀ ਉਸ ਦਿਨ ਆ ਜਾਏਗੀ। ਬਾਕੀ ਮੈਂ ਉਹਨਾਂ ਨੂੰ ਇਹ ਕਹਾਂਗਾ ਕਿ ਜੇ ਤੁਹਾਨੂੰ ਮੇਰੇ ਬਾਰੇ ਇੰਨਾ ਕੁਛ ਪਤਾ ਹੈ, ਮੇਰੀ ਪਿੱਠ 'ਤੇ ਵਾਰ ਨਾ ਕਰੀਓ, ਮੇਰੇ ਸਾਹਮਣੇ ਆ ਕੇ ਲੜਾਈ ਲੜੀਓ, ਮੈਂ ਲੜਨ ਲਈ ਤਿਆਰ ਬੈਠਾ। ਧੰਨਵਾਦ ਗੱਲਬਾਤ ਕਰਨ ਦੀ। ਸੋ 2 ਮਹੀਨੇ ਪਹਿਲਾਂ ਸ਼ੀਤਲ ਅੰਗੁਰਾਲ ਨੂੰ ਧਮਕੀਆਂ ਆਈਆਂ ਸੀ, ਹਾਲਾਂਕਿ ਇਹ ਚਰਚਾ ਦੇ ਵਿੱਚ ਅੱਜ ਸਵੇਰੇ ਹੀ ਆਇਆ, ਕਿਉਂਕਿ ਇਹਨਾਂ ਨੇ ਕਿਹਾ ਕਿ ਸਿਕਿਉਰਿਟੀ ਪਰਪਸ ਦੇ ਧਿਆਨ ਤੋਂ ਪੰਜਾਬ ਪੁਲਿਸ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਕੋਈ ਇਹ ਚੀਜ਼ਾਂ ਜਿਹੜੀਆਂ ਬਾਹਰ ਨਾ ਲਿਆਂਦੀਆਂ ਜਾਣ, ਤਾਂ FIR ਦੀ ਕਾਪੀ ਇੱਕ ਬਾਹਰ ਨਿਕਲੀ, ਉਸ ਤੋਂ ਬਾਅਦ ਇਹ ਚਰਚਾ ਦਾ ਵਿਸ਼ਾ ਬਣਿਆ, ਤਾਂ ਸਾਰੀ ਗੱਲ ਕਲੀਅਰ ਕੀਤੀ ਹੈ ਕਿ ਡਰਨ ਵਾਲਿਆਂ ਦੇ ਵਿੱਚੋਂ ਨਹੀਂ, ਇਹਨਾਂ ਨੂੰ ਸ਼ੱਕ ਹੈ ਕਿ ਉਹ ਬੰਦੇ ਲੋਕਲ ਹੋ ਸਕਦੇ ਨੇ, ਜੇ ਕਿਸੇ ਨੇ ਵਾਰ ਕਰਨਾ ਤਾਂ ਉਹ ਪਿੱਠ 'ਤੇ ਨਾ ਕਰੇ, ਸਾਹਮਣੇ ਆ ਕੇ ਵਾਰ ਕਰੇ। ਕੈਮਰਾਮੈਨ ਮਨੀਸ਼ ਦੇ ਨਾਲ ਮਨਦੀਪ ਸਿੰਘ, ਡੇਲੀ ਪੋਸਟ ਪੰਜਾਬੀ, ਜਲੰਧਰ।